ਇੱਕ ਵੀਰ ਦਾ ਕੁਐਸਚਨ ਸੀ ਕਿ ਜੇ ਜੀਵ ਇਹ ਗਰਭ ਵਿੱਚ ਮਾਂ ਦੇ ਗਰਭ ਵਿੱਚ ਸੁੱਤਾ ਪਿਆ ਹੈਗਾ ਤਾਂ ਫਿਰ ਇਹਦਾ ਸਰੀਰ ਕੌਣ ਬਣਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਅਨੁਸਾਰ ਇਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜਿਹੜਾ ਜਿੰਨਾ ਵੀ ਗੁਰਬਾਣੀ ਵਿੱਚ ਉਪਦੇਸ਼ ਹੈਗਾ, ਇਹ ਜਿਹੜੇ ਆਪਾਂ ਇੱਥੇ ਫਸੇ ਹੋਏ ਆ ਨਾ ਸੰਸਾਰ ਵਿੱਚ, ਇਹਨੂੰ ਬਾਹਰ ਕੱਢਣ ਦੇ ਲਈ ਗਿਆਨ ਇਹਦੇ ਲਈ ਹੈਗਾ। ਆਪਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਕੰਮ ਜਿਹੜਾ ਕਿਸੇ ਹੋਰ ਨੇ ਕਰਨਾ ਹੈ ਜਾਂ ਹੋਰ ਕਿਸੇ ਤੋਂ ਕਰਾ ਲਈਏ, ਕਿਉਂਕਿ ਆਪਣਾ ਜਿਹੜਾ ਸੰਸਾਰੀ ਕੰਮ ਧੰਦੇ ਹੈਗੇ ਉਹਨਾਂ ਵਿੱਚ ਆਪਾਂ ਜ਼ਿਆਦਾਤਰ ਕੰਮ ਦੂਸਰਿਆਂ ਤੋਂ ਕਰਾਉਂਦੇ ਹਾਂ, ਆਪ ਘੱਟ ਕਰਨਾ ਚਾਹੁੰਦੇ ਹਾਂ। ਇਸੇ ਕਰਕੇ ਆਪਾਂ ਨੂੰ ਲੱਗਦਾ ਕਿ ਸ਼ਾਇਦ ਗੁਰਬਾਣੀ ਵੀ ਆਪਾਂ ਕਿਸੇ ਤੋਂ ਅਖੰਡ ਪਾਠ ਕਰਵਾ ਲਈਏ ਜਾਂ ਸਧਾਰਨ ਪਾਠ ਕਰਵਾ ਲਈਏ ਜਾਂ ਸੁਖਮਨੀ ਸਾਹਿਬ ਦਾ ਪਾਠ ਕਰਵਾ ਲਈਏ, ਇਹਦੇ ਨਾਲ ਸਾਡਾ ਕੁਛ ਫਾਇਦਾ ਹੋ ਜਾਊਗਾ। ਫਾਇਦਾ ਤਾਂ ਹੋਣਾ ਹੈ ਜੇ ਗੁਰਬਾਣੀ ਦੇ ਗਿਆਨ ਨੂੰ ਆਪਾਂ ਸਮਝੀਏ, ਉਹਨੂੰ ਲਈਏ। ਹੁਣ ਸਭ ਤੋਂ ਪਹਿਲਾਂ ਆਪਾਂ ਨੂੰ ਜਾਣਨ ਦੀ ਲੋੜ ਹੈ ਕਿ ਜੀਵ ਮਾਂ ਦੇ ਗਰਭ ਵਿੱਚ, ਤਾਂ ਇਹ ਪਰਮੇਸ਼ਰ ਦੇ ਹੁਕਮ ਦੇ ਨਾਲ ਮਾਂ ਦੇ ਗਰਭ ਵਿੱਚ ਪੈਂਦਾ ਹੈ। ਸਾਹੇ ਕੇ ਫਰਮਾਇੜੇ ਜੀ ਦੇਹੀ ਵਿੱਚ ਜੀਓ ਆਏ ਪਿਆ। ਜਦੋਂ ਹੁਕਮ ਹੁੰਦਾ ਹੈ ਕਿ ਤੂੰ ਆਪਣਾ ਸਰੀਰ ਬਣਾ ਸਕਦਾ ਹੈ, ਦੁਤੀਆ ਅਰਧ ਸਮਾਇਆ ਏਕ ਰਹਿਆ ਏਕ ਦਿਖਾਇਆ। ਹੁਣ ਦੁਤੀਆ ਜਿਹੜਾ ਹੈਗਾ ਦੂਆਪੁਰ ਹੈਗਾ, ਮਾਂ ਦੇ ਗਰਭ ਵਿੱਚ ਜਦੋਂ ਜਾਂਦਾ ਇਹ ਅੱਧਾ ਸਾਹ ਲੈਂਦਾ ਹੈ ਅਤੇ ਅੱਧਾ ਵਿੱਚ ਸਮਾਉਂਦਾ ਹੈਗਾ। ਪਰ ਜਦੋਂ ਮਾਂ ਦੇ ਗਰਭ ਵਿੱਚ ਹੁੰਦਾ ਉਨੀ ਦੇਰ ਇਹ ਜਿਹੜਾ ਮਨ ਸੁੱਤਾ ਪਿਆ ਹੁੰਦਾ ਹੈ, ਕਿਉਂਕਿ ਜੇ ਇਹ ਤ੍ਰਿਕੁਟੀ ਵਿੱਚ ਧਿਆਨ ਨਹੀਂ ਹੁੰਦਾ ਹੈ, ਜੇ ਤ੍ਰਿਕੁਟੀ ਵਿੱਚ ਧਿਆਨ ਜਾਵੇ ਤਾਂ ਇਹ ਸਾਹ ਲੈਣਾ ਸ਼ੁਰੂ ਕਰ ਦੇਗਾ। ਕਦੀ ਵੀ ਕਿਸੇ ਦੇਖ ਲਓ ਕਿ ਆਪਾਂ ਨੂੰ ਯਾਦ ਨਹੀਂ ਹੈ ਕਿ ਜਦੋਂ ਮਾਂ ਦੇ ਗਰਭ ਵਿੱਚ ਕਿੱਦਾਂ ਮਾਂ ਦੇ ਗਰਭ ਵਿੱਚ ਪਏ ਹਾਂ ਅਤੇ ਉਦੋਂ ਜਾਗਦੇ ਸੀ ਜਾਂ ਸੁੱਤੇ, ਆਪਾਂ ਨੂੰ ਉਸ ਜਿਹੜਾ ਸਮੇਂ ਦਾ ਗਿਆਨ ਨਹੀਂ ਹੈ, ਕਿਉਂਕਿ ਜਿਹਨੇ ਜਨਮ ਲਿਆ ਹੈਗਾ ਉਹ ਸਾਹ ਲੈਂਦਾ ਹੈਗਾ, ਉਹਨੂੰ ਇਹ ਸਰੀਰ ਮਿਲਿਆ ਹੈ ਗਿਆਨ ਲੈਣ ਦੇ ਲਈ। ਇਸ ਕਰਕੇ ਜਦੋਂ ਆਪਾਂ ਉਹਨੂੰ ਜਾਣਦੇ ਹਾਂ ਅਤੇ ਉਹ ਤੋਂ ਪਤਾ ਲੱਗਦਾ, ਕਹਿੰਦੇ ਪਿਤਾ ਕਿਆ ਜਨਮ ਕਿਆ ਜਾਣੇ ਪੂਤ ਸਗਲ ਭਰੋਈ ਆਪਣੇ ਸੂਤ। ਹੁਣ ਪਿਤਾ ਜਿਹੜਾ ਹੈਗਾ ਉਹਦੇ ਜਨਮ ਦਾ ਜਿਹੜਾ ਗਿਆਨ ਹੈ ਉਹ ਬਾਬੇ ਕੋਲ ਹੋ ਸਕਦਾ ਹੈ, ਉਹ ਸ਼ਬਦ ਗੁਰੂ ਕੋਲ ਹੋ ਸਕਦਾ, ਉਹ ਤੋਂ ਲੈ ਸਕਦੇ ਹਾਂ। ਆਪਾਂ ਉਹਦੇ ਜਨਮ ਨੂੰ ਜਾਣ ਨਹੀਂ ਸਕਦੇ। ਉਹਨੂੰ ਪਤਾ ਹੈ ਕਿ ਪੁੱਤਰ ਕਦੋਂ ਪੈਦਾ ਹੋਇਆ, ਅਤੇ ਜੇ ਪਿਓ ਦਾ ਜਨਮ ਜਾਣਨ ਤਾਂ ਬਾਬੇ ਨੂੰ ਪੁੱਛਣਾ ਹੋਏਗਾ ਕਿ ਡੈਡੀ ਕਦੋਂ ਪੈਦਾ ਹੋਇਆ ਸੀ। ਇਸ ਕਰਕੇ ਗੁਰਬਾਣੀ ਵਿੱਚ ਜਿਹੜਾ ਪਿਓ ਦਾਦਾ ਪੁੱਤਰ ਆਉਂਦਾ ਹੈ, ਜਿਹੜਾ ਗਿਆਨ ਹੈਗਾ ਅਤੇ ਉਹ ਜਿਹੜਾ ਅੰਦਰ ਸਾਹ ਲੈਂਦਾ ਉਹ ਗੁਰ ਹੈਗਾ, ਅਤੇ ਜਿਹੜਾ ਸ਼ਬਦ ਗੁਰੂ ਹੈਗਾ ਉਹਨੂੰ ਸਤਿਗੁਰੂ ਵੀ ਕਿਹਾ ਹੈ ਅਤੇ ਉਹਨੂੰ ਵਾਹਿਗੁਰੂ ਵੀ ਕਿਹਾ ਹੈ, ਉਹਨੂੰ ਅਕਾਲ ਮੂਰਤ ਵੀ ਕਿਹਾ ਹੈਗਾ, ਅਤੇ ਉਹਦੇ ਵੱਖਰੇ ਵੱਖਰੇ ਨਾਵਾਂ ਨਾਲ ਉਹਨੂੰ ਪੁਕਾਰਿਆ ਜਾਂਦਾ ਹੈ, ਜਾਂ ਵੱਖਰੇ ਵੱਖਰੇ ਨਾਵਾਂ ਨਾਲ ਉਹਨੂੰ ਸੰਗਿਆ ਦਿੱਤੀ ਗਈ ਹੈ। ਦਾਤਾ ਵੀ ਉਹਨੂੰ ਕਿਹਾ ਹੈਗਾ, ਸਿਰਜਣਹਾਰ ਵੀ ਉਹਨੂੰ ਕਿਹਾ ਗਿਆ ਹੈ। ਹੁਣ ਸਿਰਜਣਹਾਰ ਆ ਜਿਹੜਾ ਹੈਗਾ, ਹੁਣ ਆਪਣੇ ਕੋਲ ਜਦੋਂ ਹੁਣ ਪਿਓ ਤਾਂ ਪੁੱਤ ਦੀ ਆਪਸ ਵਿੱਚ ਗੱਲ ਹੁੰਦੀ ਹੈ ਤਾਂ ਪੁੱਤ ਆਪਣੇ ਜਿਹੜਾ ਪਿਓ ਨੂੰ ਪਿਓ ਹੀ ਕਹੇਗਾ। ਹੁਣ ਜਦੋਂ ਜਿੰਨਾ ਚਿਰ ਆਪਾਂ ਆਪਣੇ ਮੂਲ ਨੂੰ ਨਹੀਂ ਮਿਲੇ ਹੈਗੇ ਤਾਂ ਆਪਣਾ ਜਿਹੜਾ ਆਪਣਾ ਮੂਲ ਆ ਉਹਦੇ ਵਿੱਚ ਹੀ ਧਿਆਨ ਲਾਉਣਾ ਹੈਗਾ। ਜਦੋਂ ਉਹਦਾ ਧਿਆਨ ਇਹ ਵਾਪਸ ਉਹਦੇ ਕੋਲ ਆਪਾਂ ਚਲੇ ਗਏ, ਉਹਦੇ ਨਾਲ ਆਪਣਾ ਸੁਭਾਅ ਮਿਲ ਗਿਆ, ਫਿਰ ਅੱਗੇ ਉਹਨੇ ਗਾਹਾਂ ਬਾਬੇ ਨਾਲ ਮਿਲਣਾ ਹੈ, ਸ਼ਬਦ ਗੁਰੂ ਨਾਲ ਮਿਲਣਾ ਹੈ। ਇਸ ਕਰਕੇ ਗੁਰਬਾਣੀ ਵਿੱਚ ਪਹਿਲਾਂ ਤਾਂ ਜਾਤ ਮੈਂ ਜੋਤ ਦੀ ਗੱਲ ਆਉਂਦੀ ਹੈਗੀ ਆ, ਅਤੇ ਜਦੋਂ ਜੋਤ ਨੂੰ ਜਾਣ ਲਿਆ ਉਸ ਤੋਂ ਬਾਅਦ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਕਲ ਕਲਾ ਭਰਪੂਰ ਰਿਹਾ। ਜੋਤ ਵਿੱਚੋਂ ਫਿਰ ਜਾਣਨਾ ਕਿ ਵਿੱਚ ਕਿਹੜਾ ਭਰਪੂਰ ਹੈਗਾ, ਵਿੱਚ ਕੌਣ ਹੈਗਾ। ਉਹਦੇ ਲਈ ਵੀ ਜਿਹੜਾ ਜਿੰਨਾ ਚਿਰ ਹੁਕਮ ਪਰਮੇਸ਼ਰ ਦੀ ਕਿਰਪਾ ਨਹੀਂ ਹੁੰਦੀ ਉਹ ਨਹੀਂ ਹੋ ਸਕਦਾ। ਇਸੇ ਕਰਕੇ ਗੁਰਬਾਣੀ ਦਾ ਬਚਨ ਆਉਂਦਾ ਹੈ, ਜੋਤ ਲਾਏ ਜਗਦੀਸ਼ ਜਗਾਇਆ ਬੂਝੇ ਬੂਝਣਹਾਰਾ। ਹੁਣ ਜੋਤ ਲਾ ਕੇ ਜਿਹੜਾ ਜਗਦੀਸ਼ ਹੈਗਾ ਉਹ ਹੁਕਮ ਹੈਗਾ ਉਹਨੂੰ ਜਗਾਉਂਦਾ ਹੈ, ਉਹਨੂੰ ਕਹਿੰਦਾ ਭਾਈ ਉੱਠ, ਤੂੰ ਜਿਹੜੇ ਕੰਮ ਲਈ ਆਇਆ ਉਹ ਤੂੰ ਕਰ। ਫਿਰ ਉਹਦਾ ਕੰਮ ਅਸਲ ਵਿੱਚ ਸ਼ੁਰੂ ਹੁੰਦਾ ਹੈ ਜਦੋਂ ਮਨ ਅਤੇ ਚਿੱਤ ਇੱਕ ਹੁੰਦੇ ਹਨ। ਆਪਾਂ ਜਦੋਂ ਮਨ ਅਤੇ ਚਿੱਤ ਨੂੰ ਇਹਦੇ ਕਿਤੇ ਕਿਤੇ ਇਕੱਠਾ ਕਰਦੇ ਹੈਗੇ ਹਾਂ ਅਤੇ ਹਉਮੈ ਦਾ ਤਾਂ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ, ਅਤੇ ਆਪਾਂ ਨੂੰ ਲੱਗਦਾ ਆਪਾਂ ਇੱਕ ਹੋ ਗਏ ਹਾਂ। ਇੱਕ ਤਾਂ ਹੁੰਦਾ ਹੈ ਜੇ ਆਪਾਂ ਹਉਮੈ ਬੂਝੇ ਤਾਂ ਦਰ ਸੂਝੇ, ਗਿਆਨ ਵੀ ਹੋਣਾ ਕਥ ਕਥ ਰੂਝੇ। ਜਦੋਂ ਆਪਾਂ ਹਉਮੈ ਨੂੰ ਬੁੱਝ ਲੈਂਦੇ ਹਾਂ ਤਾਂ ਇਹ ਗੁਰਬਾਣੀ ਦੇ ਉਪਦੇਸ਼ ਦੀ ਸਮਝ ਆਉਂਦੀ ਹੈਗੀ ਆ, ਕਿਉਂਕਿ ਹਉਮੈ ਨਾਵੇ ਨਾਲ ਵਿਰੋਧ ਹੈ। ਜਿੰਨਾ ਚਿਰ ਅੰਦਰ ਹਉਮੈ ਹੈਗੀ ਆ
ਉਨਾ ਚਿਰ ਇਹ ਨਾਮ ਨਹੀਂ ਲੈਂਦਾ ਹੈਗਾ। ਇਸੇ ਕਰਕੇ ਜਦੋਂ ਹਉਮੈ ਨੂੰ ਬੁੱਝ ਲੈਂਦਾ ਹੈ, ਫਿਰ ਅੱਗੇ ਜਾ ਕੇ ਨਾਮ ਦੀ 9 ਸਰ ਸੁਭਰ 10ਵੇਂ ਪੂਰੇ, ਜਦੋਂ 9 ਸਰ ਜਿਹੜੇ ਹੈਗੇ ਆ ਇਹ ਪੂਰੇ ਹੋ ਜਾਂਦੇ ਹਨ, ਭਾਵ ਸੰਸਾਰੀ ਗਿਆਨ ਪੂਰਾ ਹੋ ਜਾਂਦਾ, ਫਿਰ 10ਵੇਂ ਵੱਲ ਇਹ ਮੂੰਹ ਕਰਦਾ, 10ਵੇਂ ਵੱਲ ਤੱਕਦਾ ਹੈਗਾ। ਹੁਣ ਇਹਦੇ ਬਾਰੇ ਗੁਰਬਾਣੀ ਦਾ ਸ਼ਬਦ ਉੱਤੋਂ ਜਾਣਕਾਰੀ ਲੈਂਦੇ ਹਾਂ। ਕਾਨੜਾ ਅਸ਼ਟਪਦੀਆ ਮਹੱਲਾ ਚੌਥਾ ਘਰ ਪਹਿਲਾ। ਏਕ ਓਂਕਾਰ ਸਤਿਗੁਰ ਪ੍ਰਸਾਦ। ਜਪ ਮਨ ਰਾਮ ਨਾਮ ਸੁਖ ਪਾਵੇ ਗੋ, ਜਿਉਂ ਜਿਉਂ ਜਪੈ ਤਿਵੈ ਸੁਖ ਪਾਵੈ, ਸਤਿਗੁਰ ਸੇਵ ਸਮਾਵੈ ਗੋ। ਰਹਾਓ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਹੇ ਮਨ, ਤੂੰ ਰਾਮ ਨਾਮ ਨੂੰ ਸਮਝ ਕਿ ਰਾਮ ਨਾਮ ਦੀ ਜਾਣਕਾਰੀ ਲੈ, ਅਤੇ ਜੇ ਉਹਨੂੰ ਸਮਝ ਲਵੇਂਗਾ ਤਾਂ ਸੁੱਖ ਪਾ ਲਵੇਂਗਾ, ਅਤੇ ਜੇ ਨਹੀਂ ਸਮਝੇਗਾ ਤਾਂ ਦੁਖੀ ਰਹੇਗਾ। ਜਿਵੇਂ ਜਿਵੇਂ ਤੂੰ ਉਹਨੂੰ ਸਮਝੇਗਾ ਅਤੇ ਇਹਦੇ ਨਾਲ ਤੈਨੂੰ ਹੌਲੀ ਹੌਲੀ ਸੁੱਖ ਹੁੰਦਾ ਜਾਵੇਗਾ। ਇਸ ਤਰ੍ਹਾਂ ਸੱਚ ਦੇ ਗਿਆਨ ਦੀ ਸੇਵਾ ਕਰਦਾ ਕਰਦਾ ਤੂੰ ਉਹਦੇ ਵਿੱਚ ਸਮਾ ਜਾਵੇਗਾ, ਭਾਵ ਤੇਰਾ ਸੁਭਾਅ ਵੀ ਉਸ ਵਰਗਾ ਹੋ ਜਾਏਗਾ, ਕਿਉਂਕਿ ਉਹ ਤਾਂ ਪਹਿਲਾਂ ਹੁਕਮੀ ਬੰਦਾ ਹੈ ਜਿਹੜਾ ਆਪਣਾ ਮੂਲ ਹੈਗਾ। ਅਤੇ ਜੇ ਆਪਣਾ ਵੀ ਆਪਾਂ ਸੁਭਾਅ ਦੇ ਵਰਗਾ ਬਣਾ ਲਈਏ ਤਾਂ ਆਪਾਂ ਫਿਰ ਹੁਕਮ ਦੇ ਵਿੱਚ ਚੱਲਣ ਲੱਗ ਜਾਂਦੇ ਹਾਂ। ਰਹਾਓ। ਭਗਤ ਜਨਾ ਕੀ ਖਿਨ ਖਿਨ ਲੋਚਾ, ਨਾਮ ਜਪਤ ਸੁਖ ਪਾਵੈ ਗੋ, ਅਨਰਸ ਸਾਧ ਗਏ ਸਭ ਨੀਕਰ, ਬਿਨ ਨਾਵੈ ਕਿਛ ਨਾ ਸੁਖਾਵੈ ਗੋ। ਗੁਰਮਤਿ ਹਰ ਹਰ ਮੀਠਾ ਲਾਗਾ, ਗੁਰ ਮੀਠੇ ਬਚਨ ਕਢਾਵੈ ਗੋ, ਸਤਿਗੁਰ ਬਾਣੀ ਪੁਰਖ ਪ੍ਰਖੋਤਮ, ਬਾਣੀ ਸਿਉ ਚਿਤ ਲਾਵੈ ਗੋ। ਹੁਣ ਕਹਿੰਦੇ ਭਗਤ ਜਨਾਂ ਦੀ ਜਿਹੜੀ ਹੈਗੀ ਆ ਲੋਚਾ ਕੀ ਹੈਗੀ ਆ, ਉਹਨਾਂ ਦਾ ਜਿਹੜੀ ਧੂੜ ਹੈਗੀ ਆ, ਜਿਹੜਾ ਉਹਨਾਂ ਦਾ ਗਿਆਨ ਹੈਗਾ, ਜਿਹੜਾ ਗੁਰਬਾਣੀ ਦੇ ਰੂਪ ਵਿੱਚ ਆਪਾਂ ਨੂੰ ਉਹਨਾਂ ਦਾ ਉਪਦੇਸ਼ ਹੈਗਾ, ਉਹਦੀ ਆਪਣੇ ਅੰਦਰ ਇੱਛਾ ਹੋਏਗੀ ਉਹਨੂੰ ਸਮਝਣ ਦੀ, ਫਿਰ ਨਾਮ ਜਪਤ ਸੁੱਖ ਪਾਵੇਗੋ। ਜਦੋਂ ਆਪਾਂ ਨਾਮ ਨੂੰ ਸਮਝ ਲਿਆ ਫਿਰ ਆਪਾਂ ਨੂੰ ਸੁੱਖ ਹੋ ਜਾਵੇਗਾ, ਕਿਉਂਕਿ ਆਦਿ ਵਿਆਦ ਕੇ ਬੰਧਨ ਜੇਤਕ, ਨਾਮ ਕੇ ਲੇਤ ਛੱਬੇ ਛੱਡ ਜਾਈ। ਕਿਉਂਕਿ ਜਦੋਂ ਆਪਾਂ ਸੱਚ ਦੇ ਗਿਆਨ ਨੂੰ ਲੈਂਦੇ ਹਾਂ ਅਤੇ ਉਹਦੇ ਨਾਲ ਸਾਚੇ ਨਾਮ ਕੀ ਲਾਗੈ ਭੂਖ, ਉਤ ਭੁੱਖੈ ਖਾਏ ਚਲੀਏ ਦੁੱਖ। ਹੁਣ ਉਹ ਜਿਵੇਂ ਜਿਵੇਂ ਆਪਾਂ ਗਿਆਨ ਲੈਂਦੇ ਹਾਂ ਅਤੇ ਜਿਹੜਾ ਦੁੱਖ ਖਤਮ ਹੁੰਦੇ ਜਾਂਦੇ ਹਨ। ਇਸ ਤਰ੍ਹਾਂ ਜੇ ਭਗਤ ਜਨਾਂ ਨੇ ਜਿਹੜਾ ਗਿਆਨ ਦਿੱਤਾ ਹੈ ਆਪਾਂ ਨੂੰ, ਗੁਰਬਾਣੀ ਦੇ ਰੂਪ ਵਿੱਚ ਉਪਦੇਸ਼ ਮਿਲਿਆ ਹੈ, ਜੇ ਉਹਨੂੰ ਸਮਝ ਲਈਏ ਤਾਂ ਉਹਨੂੰ ਸਮਝਣ ਦੇ ਨਾਲ ਹਿਰਦੇ ਵਿੱਚ ਸੁੱਖ ਪੈਦਾ ਹੋ ਜਾਂਦਾ ਹੈ। ਕਿਉਂਕਿ ਹੋਰ ਜਿੰਨੇ ਵੀ ਰਸ ਹੈਗੇ ਆ, ਅਨ ਰਸ ਸਾਧ ਗਏ ਸਭ ਨਿਕਲ, ਹੋਰ ਜਿਹੜੇ ਸੰਸਾਰੀ ਰਸ ਹੈਗੇ ਆ ਉਹ ਸਾਰੇ ਨਿਕਲ ਜਾਂਦੇ ਹਨ। ਕਿਉਂਕਿ ਨਾਮ ਤੋਂ ਬਗੈਰ ਹੋਰ ਕਿਸੇ ਵੀ ਗਿਆਨ ਦੇ ਨਾਲ ਕੋਈ ਸੁੱਖ ਦੀ ਪ੍ਰਾਪਤੀ ਨਹੀਂ ਹੋ ਸਕਦੀ। ਮਨ ਨੂੰ ਜਿੱਤਿਆ ਨਹੀਂ ਜਾ ਸਕਦਾ, ਮਨ ਦੀ ਅਸ਼ਾਂਤੀ ਨੂੰ ਸ਼ਾਂਤੀ ਵਿੱਚ ਨਹੀਂ ਬਦਲਿਆ ਜਾ ਸਕਦਾ। ਗੁਰਮਤਿ ਹਰ ਹਰ ਮੀਠਾ ਲਾਗਾ, ਗੁਰ ਮੀਠੇ ਬਚਨ ਕਢਾਵੈ ਗੋ, ਸਤਿਗੁਰ ਬਾਣੀ ਪੁਰਖ ਪ੍ਰਖੋਤਮ, ਬਾਣੀ ਸੋ ਚਿਤ ਲਾਵੈ ਗੋ। ਗੁਰਬਾਣੀ ਸੁਨਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਕਰ ਆਵੈ ਗੋ। ਤੈ ਅਨਹਦ ਧੁਨੀ ਬਾਜੇ ਨਿਤ ਬਾਜੇ, ਨੀਚਰ ਧਾਰ ਚੁਆਵੈ ਗੋ। ਜਦੋਂ ਗੁਰਬਾਣੀ ਦਾ ਗਿਆਨ ਆਪਣੇ ਪਹਿਲਾਂ ਤਾਂ ਮਨ ਨੂੰ ਮਿੱਠਾ ਲੱਗਣਾ ਹੈਗਾ, ਅੰਦਰਲੇ ਨੂੰ ਤਾਂ ਮਿੱਠਾ ਲੱਗਦਾ ਹੈ। ਜਦੋਂ ਮਿੱਠਾ ਲੱਗਦਾ ਹੈ, ਸ਼ਬਦ ਗੁਰੂ ਹੈ ਜਾਂ ਜਿਹੜਾ ਆਪਣਾ ਮੂਲ ਹੈਗਾ, ਉਹ ਇਹ ਤੋਂ ਫਿਰ ਮਨ ਤੋਂ ਮਿੱਠੇ ਵਚਨ ਬੁਲਾਉਂਦਾ ਹੈ ਜਦੋਂ ਇਹਨੂੰ ਸੱਚ ਦੀ ਸਮਝ ਆ ਜਾਂਦੀ ਹੈ। ਕਿਉਂਕਿ ਸੱਚ ਦੇ ਗਿਆਨ ਦੀ ਜਿਹੜੀ ਬਾਣੀ ਹੈ ਉਹ ਸ੍ਰੇਸ਼ਟ ਪੁਰਖ ਦੀ, ਜਾਂ ਜਿਹੜੇ ਅਕਾਲ ਪੁਰਖ ਅਕਾਲ ਮੂਰਤ ਹਨ ਉਹਨਾਂ ਦੀ ਬਾਣੀ ਹੈ। ਉਹਦੀ ਉਸ ਬਾਣੀ ਨਾਲ ਫਿਰ ਚਿੱਤ ਲੱਗ ਜਾਂਦਾ ਜਦੋਂ ਇਹ ਮਿੱਠੇ ਵਚਨ ਬੋਲਦਾ ਹੈ। ਮਿੱਠੇ ਵਚਨ ਕੀ ਹੈਗੇ? ਜਿਹੜਾ ਗੁਰਬਾਣੀ ਦਾ ਉਪਦੇਸ਼ ਹੈਗਾ ਉਹਨੂੰ ਸੁਣਨਾ ਹੈ, ਸਮਝਣਾ, ਫਿਰ ਉਹਦਾ ਵਿਖਿਆਨ ਕਰਨਾ, ਉਹ ਮਿੱਠੇ ਵਚਨ ਹੈਗੇ। ਜਿਹੜਾ ਮਾਇਆ ਦਾ ਗਿਆਨ ਹੈ ਉਹ ਕੌੜੇ ਵਚਨ ਹੈਗੇ। ਕਿਉਂਕਿ ਸਾਕਤ ਕੀ ਵਿਦ ਨੈਣੋ ਡਿਠੀ, ਅੰਮ੍ਰਿਤ ਕੌੜਾ ਵਿਖਿਆ ਮਿੱਠੀ। ਜਿਹੜਾ ਸਾਕਤ ਹੈ ਉਹਦੇ ਲਈ ਅੰਮ੍ਰਿਤ ਕੌੜਾ ਹੁੰਦਾ ਅਤੇ ਵਿਖਿਆ ਮਿੱਠੀ ਹੁੰਦੀ। ਮਾਇਆ ਦਾ ਗਿਆਨ ਮਿੱਠਾ ਹੁੰਦਾ ਹੈ, ਪਰ ਗੁਰਮੁਖ ਦੇ ਲਈ ਜਿਹੜਾ ਨਾਮ ਹੈ ਉਹ ਮਿੱਠਾ ਹੈ। ਗੁਰਬਾਣੀ ਜਿਹੜਾ ਸੁਣਨ ਦੇ ਨਾਲ ਫਿਰ ਜਿਹੜਾ ਮਨ ਇਹ ਦਰਵਿਆ ਜਾਂਦਾ ਹੈ, ਭਾਵ ਇਹਨੂੰ ਸੱਚ ਚੰਗਾ ਲੱਗਣ ਲੱਗ ਜਾਂਦਾ ਹੈ। ਮਨ ਭੀਨਾ ਨਿਜ ਕਰ ਆਵੇਗੋ। ਮਨ ਫਿਰ ਜਦੋਂ ਸੱਚ ਦੇ ਗਿਆਨ ਨਾਲ ਭਿੱਜ ਜਾਂਦਾ ਹੈ, ਇਹਨੂੰ ਸੱਚ ਦਾ ਗਿਆਨ ਹੁਕਮ ਚੰਗਾ ਲੱਗਣ ਲੱਗ ਜਾਂਦਾ ਹੈ, ਫਿਰ ਆਪਣੇ ਨਿਜ ਘਰ ਵਿੱਚ ਆ ਜਾਂਦਾ ਹੈ ਜਾਂ ਨਿਜ ਘਰ ਵਿੱਚ ਆਵੇਗੋ। ਹੁਣ ਜਿਹੜਾ ਇਹ ਕੰਮ ਕਰ ਲਏਗਾ ਗੁਰਬਾਣੀ ਨੂੰ ਸੁਣ ਕੇ, ਉਹਦਾ ਜਿਹਦਾ ਮਨ ਧਰਵ ਜਾਵੇਗਾ, ਉਹਦਾ ਮਨ ਜਿਹੜਾ ਆਪਣੇ ਨਿਜ ਘਰ ਵਿੱਚ ਆਵੇਗੋ ਆ ਜਾਂਦਾ ਹੈ। ਅਤੇ ਉੱਥੇ ਫਿਰ ਕੀ ਹੁੰਦਾ ਹੈ? ਕਹਿੰਦੇ ਤੈ ਅਨਹਦ ਧੁਨੀ ਬਾਜੇ ਨਿਤ ਬਾਜੇ, ਨੀਚਰ ਧਾਰ ਚੁਆਵੇਗੋ।
ਬਾਜੇ ਨਿਤ ਬਾਜੇ, ਉੱਥੇ ਜਿਹੜਾ ਅਨਹਦ ਬਾਣੀ ਹੈਗਾ ਉਹਦੀ ਸੋਝੀ ਆਉਂਦੀ ਹੈ। ਨੀਜਰ ਧਾਰ ਚੁਆਵੇ ਗੋ। ਹੁਣ ਜੇ ਦੇਖਿਆ ਜਾਵੇ ਤਾਂ ਇੱਦਾਂ ਨਹੀਂ ਕਿ ਕੁਛ ਝੜਦਾ ਹੈ। ਜਿਵੇਂ ਭਗਤ ਨਾਮਦੇਵ ਜੀ ਦਾ ਵੀ ਵਚਨ ਹੈ, ਬਿਨ ਬਾਦਲ ਵਰਖਾ ਹੋਈ ਜੋ ਤਤ ਵਿਚਾਰੇ ਕੋਈ। ਹੁਣ ਇੱਦਾਂ ਨਹੀਂ ਕਿ ਜੇ ਬੱਦਲ ਨਹੀਂ ਹੈਗੇ ਪਰ ਫਿਰ ਵੀ ਵਰਖਾ ਹੋ ਰਹੀ ਹੈ। ਹੁਣ ਇਹਨੂੰ ਇਸ ਤਰ੍ਹਾਂ ਤਸ਼ਦੀਦ ਦਿੱਤੀ ਗਈ ਹੈ ਕਿ ਇੱਦਾਂ ਨਹੀਂ ਕਿ ਕੁਛ ਝੜਦਾ ਹੈ, ਪਰ ਉੱਥੇ ਬੈਠਣ ਦੇ ਨਾਲ ਅੰਦਰੋਂ ਗਿਆਨ ਪ੍ਰਗਟ ਹੁੰਦਾ ਹੈ, ਸੋਝੀ ਅੰਦਰੋਂ ਸੋਝੀ ਪ੍ਰਗਟ ਹੁੰਦੀ ਹੈ। ਇਸ ਤਰ੍ਹਾਂ ਇਹ ਝੜਦਾ ਨਹੀਂ ਕੁਛ, ਪਰ ਉਹ ਸਮਝ ਆਉਂਦੀ ਹੈਗੀ ਆ। ਰਾਮ ਨਾਮ ਇੱਕ ਤਿਲ ਤਿਲ ਗਾਵੈ, ਮਨ ਗੁਰਮਤਿ ਨਾਮ ਸਮਾਵੈ ਗੋ। ਨਾਮ ਸੁਣੇ ਨਾਮੋ ਮਨ ਭਾਵੈ, ਨਾਮੇ ਹੀ ਤ੍ਰਿਪਤਾਵੈ ਗੋ। ਕਨਕ ਕਨਕ ਪਹਿਰੇ ਬਹੁ ਕੰਗਨਾ, ਕਾਪਰ ਭਾਂਤ ਬਨਾਵੈ ਗੋ। ਨਾਮ ਬਿਨਾ ਸਭ ਫੀਕ ਫਿਕਾਨੇ, ਜਨਮ ਮਰੈ ਫਿਰ ਆਵੈ ਗੋ। ਹਿਰਦੇ ਵਿੱਚ ਜਦੋਂ ਧਿਆਨ ਬਾਹਰਮੁਖੀ ਤੋਂ ਅੰਤਰਮੁਖੀ ਹੋ ਜਾਂਦਾ, ਜਦੋਂ ਹਿਰਦੇ ਵਿੱਚ ਸ਼ਬਦ ਦੀ ਵਿਚਾਰ ਕਰਦਾ ਹੈ, ਫਿਰ ਉੱਥੇ ਨਾਮ ਹੀ ਸੁਣਦਾ ਹੈ ਅਤੇ ਜਿਹੜਾ ਨਾਮ ਹੀ ਮਨ ਨੂੰ ਚੰਗਾ ਲੱਗਦਾ ਪਏ ਅਤੇ ਨਾਮ ਨਾਲ ਇਹ ਤ੍ਰਿਪਤ ਹੁੰਦਾ ਹੈਗਾ। ਹੁਣ ਕਹਿੰਦੇ ਜੇ ਕੋਈ ਸੋਨੇ ਦੇ ਬਣਾਏ ਕੰਗਣ ਪਹਿਨੇ ਤਾਂ ਬਹੁਤ ਸੁੰਦਰ ਸੁੰਦਰ ਕੱਪੜੇ ਪਹਿਨੇ, ਪਰ ਜਿੰਨਾ ਚਿਰ ਉਹਦੇ ਕੋਲ ਨਾਮ ਨਹੀਂ ਹੈਗਾ ਇਹ ਸਾਰੇ ਫਿੱਕੇ ਹੈਗੇ ਆ। ਜਨਮ ਮਰੈ ਫਿਰ ਆਵੇ ਗੋ। ਉਹ ਜਨਮ ਮਰਨ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ ਜਿੰਨਾ ਚਿਰ ਨਾਮ ਨਹੀਂ ਹੈਗਾ, ਕਿਉਂਕਿ ਜਿਹੜੇ ਸੰਸਾਰੀ ਚੀਜ਼ਾਂ ਇਹਦੀ ਕੋਈ ਜ਼ਿਆਦਾ ਇਹਦੀ ਵੈਲਿਊ ਨਹੀਂ ਹੈਗੀ, ਕਿਉਂਕਿ ਨਾਲ ਜਾਣ ਵਾਲੀਆਂ ਨਹੀਂ ਹੈਗਾ। ਅਤੇ ਇੱਦਾਂ ਕੋਈ ਕਰਦਾ ਹੈਗਾ ਸੋਨੇ ਦੇ ਕੰਗਣ ਪਹਿਨਦਾ ਹੈ ਅਤੇ ਭਾਂਤ ਭਾਂਤ ਦੇ ਕੱਪੜੇ ਵੀ ਬਣਾਉਂਦਾ ਹੈ, ਪਰ ਜੇ ਉਹਦੇ ਕੋਲ ਨਾਮ ਨਹੀਂ ਹੈ ਤਾਂ ਸਾਰੇ ਇਹ ਫਿੱਕੇ ਹੈਗੇ ਆ। ਉਹਦੇ ਕਰਕੇ ਇਹ ਜੰਮਦਾ ਹੈ, ਮਰਦਾ ਹੈ ਅਤੇ ਫਿਰ ਆਉਂਦਾ ਹੈ, ਫਿਰ ਜਾਂਦਾ ਹੈ। ਮਾਇਆ ਪਟਲ ਪਟਲ ਹੈ ਭਾਰੀ, ਘਰ ਘੂਮਨ ਘੇਰ ਘੁਲਾਵੈ ਗੋ। ਪਾਪ ਵਿਕਾਰ ਮਨੂਰ ਸਭ ਭਾਰੇ, ਬਿਖ ਤੁੱਤਰ ਤਰਿਓ ਨਾ ਜਾਵੇ ਗੋ। ਕਹਿੰਦੇ ਜਿਹੜਾ ਮਾਇਆ ਦਾ ਪਟਲ ਹੈਗਾ, ਭਾਵ ਮਾਇਆ ਦਾ ਜਿਹੜਾ ਗਿਆਨ ਹੈਗਾ ਜਾਂ ਮਾਇਆ ਦੇ ਪਦਾਰਥਾਂ ਦੀ ਜਿਹੜੀ ਇੱਛਾ ਹੈਗੀ ਆ, ਇਹ ਭਾਰੀ ਹੈਗੀ ਆ ਅਤੇ ਇਹਦੇ ਨਾਲ ਜਿਹੜਾ ਘੁੰਮਣ ਘੇਰੀ ਵਿੱਚ ਫਸਿਆ ਰਹਿੰਦਾ ਹੈਗਾ। ਹੁਣ ਪਟਲ ਭਾਰੀ ਕਿਉਂ ਕਿ ਹਉਮੈ ਮੋਹ ਭਰਮ ਪੈ ਭਾਰ, ਕਿਉਂਕਿ ਇਹਦੇ ਨਾਲ ਹਉਮੈ ਪੈਦਾ ਹੁੰਦੀ ਹੈ ਅਤੇ ਉਹਦੇ ਕਰਕੇ ਫਿਰ ਜਿਹੜੀਆਂ ਇਹ ਮਾਇਆ ਦੀਆਂ ਚੀਜ਼ਾਂ ਹੈ ਉਹਦੇ ਨਾਲ ਮੋਹ ਪੈਦਾ ਹੁੰਦਾ ਹੈ ਅਤੇ ਫਿਰ ਜਿਹੜਾ ਉਹਦੇ ਕਰਕੇ ਫਿਰ ਇਹ ਚੀਜ਼ਾਂ ਖੁੱਸਣ ਦਾ ਡਰ ਰਹਿੰਦਾ ਹੈਗਾ ਅਤੇ ਇਹਦੇ ਕਰਕੇ ਇਹਨਾਂ ਚਾਰਾਂ ਚੀਜ਼ਾਂ ਕਰਕੇ ਇਹ ਭਾਰ ਰਹਿੰਦਾ ਹੈਗਾ ਇਹਨਾਂ ਦਾ। ਪਾਪ ਵਿਕਾਰ ਮਨੂਰ ਸਭ ਭਾਰੇ। ਹੁਣ ਜਿਹੜੇ ਜਿੰਨੇ ਵੀ ਇਹਦੇ ਅੰਦਰ ਵਿਕਾਰ ਹੈਗੇ, ਹੁਕਮ ਦਾ ਵਿਰੋਧ ਕਰਨ ਕਰਕੇ ਇਹਦੇ ਅੰਦਰ ਵਿਕਾਰ ਪੈਦਾ ਹੋ ਜਾਂਦੇ ਆ। ਜਿਵੇਂ ਲੋਹਾ ਜਿਹੜਾ ਹੈਗਾ ਜਦੋਂ ਗਲ ਜਾਂਦਾ ਮਨੂਰ ਬਣ ਜਾਂਦਾ ਹੈ, ਇਸ ਤਰ੍ਹਾਂ ਇਹ ਸਾਰੇ ਵਿਕਾਰ ਇਹਨੂੰ ਗਾਲ ਦਿੰਦੇ ਹਨ। ਹਰ ਵਿਸਰਤ ਤੇਰੇ ਗੁਣ ਗਲਿਆ, ਇਹਦੇ ਗੁਣਾਂ ਨੂੰ ਗਾਲ ਦਿੰਦੇ ਹਨ। ਇਸ ਤਰ੍ਹਾਂ ਇਹ ਜਿਹੜਾ ਮਾਇਆ ਦਾ ਜਿਹੜਾ ਸਾਗਰ ਹੈਗਾ ਇਹ ਬੜਾ ਔਖਾ ਹੈਗਾ ਇਹਨੂੰ ਤਰਨਾ। ਇਸ ਤਰ੍ਹਾਂ ਜਦੋਂ ਇਹ ਮਨੂਰ ਹੋ ਜਾਂਦਾ ਹੈਗਾ, ਫਿਰ ਜਿਹੜਾ ਵਿਖ ਸਾਗਰ ਸੰਸਾਰ ਹੈਗਾ ਇਹ ਤੋਂ ਤਰਿਆ ਨਹੀਂ ਜਾਂਦਾ ਹੈਗਾ, ਕਿਉਂਕਿ ਮਾਇਆ ਦੀਆਂ ਇਛਾਵਾਂ ਹੈਗੀਆਂ। ਹਉਮੈ ਮੋਹ ਭਰਮ ਪੈ ਭਾਰ, ਇਹਨਾਂ ਦਾ ਭਾਰ ਹੈਗਾ ਅਤੇ ਭਾਰ ਦੇ ਨਾਲ ਇਹ ਮਾਇਆ ਦੇ ਵਿੱਚ ਡੁੱਬਿਆ ਰਹਿੰਦਾ ਹੈਗਾ। ਭਉ ਬੈਰਾਗ ਭਇਆ ਹੈ ਬੋਹਤ, ਗੁਰ ਖੇਵਟ ਸ਼ਬਦ ਤਰਾਵੇ ਗੋ। ਰਾਮ ਨਾਮ ਹਰ ਭੇਟੀਏ, ਹਰ ਰਾਮੈ ਨਾਮ ਸਮਾਵੇ ਗੋ। ਕਹਿੰਦੇ ਭਉ ਜਦੋਂ ਬੈਰਾਗ ਪੈਦਾ ਹੁੰਦਾ ਹੈ, ਜੇ ਆਪਣਾ ਹੁਕਮ ਦਾ ਭਉ ਮੰਨ ਲਈਏ, ਹੁਕਮ ਦਾ ਡਰ ਮੰਨ ਲਈਏ ਤਾਂ ਅੰਦਰ ਬੈਰਾਗ ਪੈਦਾ ਹੋ ਜਾਂਦਾ ਹੈਗਾ। ਬੈਰਾਗ ਕੀ ਹੈ? ਆਪਾਂ ਪਹਿਲਾਂ ਅੰਦਰ ਰਾਗ ਹੈ, ਮਾਇਆ ਦੀਆਂ ਇਛਾਵਾਂ ਨੂੰ ਰਾਗ ਕਿਹਾ ਗਿਆ ਹੈ। ਜਦੋਂ ਮਾਇਆ ਵੱਲੋਂ ਮਨ ਮੂੰਹ ਮੋੜ ਲੈਂਦਾ ਇਹਨੂੰ ਬੈਰਾਗ ਕਿਹਾ ਹੈ। ਅਤੇ ਜਦੋਂ ਇਹ ਹੁਕਮ ਅਨੁਸਾਰੀ ਹੋ ਜਾਂਦਾ ਫਿਰ ਅਨੁਰਾਗ ਬਣ ਜਾਂਦਾ ਹੈ, ਅਨੁਰਾਗੀ ਬਣ ਜਾਂਦਾ ਹੈ। ਜਦੋਂ ਭਉ ਪੈਂਦਾ ਹੈ ਇਹਨੂੰ ਸਮਝ ਆਉਂਦੀ ਹੈ ਕਿ ਸਭ ਕੁਛ ਹੁਕਮ ਦਾ ਕਰਿਆ ਕਰਾਇਆ ਹੁੰਦਾ ਹੈ, ਹੁਕਮ ਦੇ ਵਿੱਚ ਹੀ ਸਭ ਕੁਛ ਹੈ, ਤਾਂ ਫਿਰ ਇਹਦੇ ਅੰਦਰ ਬੈਰਾਗ ਪੈਦਾ ਹੁੰਦਾ ਹੈ। ਜਿਹੜਾ ਗਿਆਨ ਹੈਗਾ, ਗਿਆਨ ਜਿਹੜਾ ਗੁਰਬਾਣੀ ਦੀ ਜਿਹੜੀ ਸਮਝ ਹੈਗੀ ਆ, ਉਹ ਨਾਮ ਦਾ ਜਹਾਜ਼ ਉਹਨੂੰ ਕਹਿ ਲਓ ਜਾਂ ਜਹਾਜ਼ ਕਹਿ ਲਓ, ਉਹ ਇਹਨੂੰ ਤਾਰਦਾ ਹੈ ਫਿਰ। ਕਿਉਂਕਿ ਇਹ ਜਦੋਂ ਹੁਕਮ ਦੀ ਸ਼ਰਨ ਵਿੱਚ ਆਉਂਦਾ ਹੈ, ਸਮਰੱਥ ਗੁਰੂ ਸਿਰ ਹੱਥ ਧਰਿਓ, ਫਿਰ ਉਹ ਸਿਰ 'ਤੇ ਹੱਥ ਰੱਖ ਦਿੰਦਾ ਹੈ ਅਤੇ ਇਹ ਸ਼ਬਦ ਦਾ ਗਿਆਨ ਲੈਣਾ ਸ਼ੁਰੂ ਕਰ ਦਿੰਦਾ। ਗੁਰਬਾਣੀ ਦੇ ਉਪਦੇਸ਼ ਨੂੰ ਸੁਣਦਾ ਹੈ, ਮੰਨਦਾ ਹੈ, ਉਹਦੀ ਛਤਰੀ ਹੇਠ ਆ ਜਾਂਦਾ ਹੈਗਾ। ਰਾਮ ਨਾਮ ਹਰ ਭੇਟੀਏ, ਫਿਰ ਰਾਮ ਦੇ ਗਿਆਨ ਦੀ ਇਹਨੂੰ ਸਮਝ ਆ ਜਾਂਦੀ ਹੈ, ਆਪਣੇ ਮੂਲ ਨਾਲ ਭੇਟ ਕਰ ਲੈਂਦਾ ਹੈ। ਹਰ ਰਾਮੈ ਨਾਮ ਸਮਾਵੇਗੋ, ਫਿਰ ਜਿਹੜਾ ਹਰ ਹੈਗਾ ਅਤੇ ਉਹਦੇ ਜਿਹੜਾ ਨਾਮ ਦੇ ਵਿੱਚ ਫਿਰ ਇਹ ਸਮਾ ਜਾਂਦਾ, ਆਪਣੇ ਮੂਲ ਵਿੱਚ ਸਮਾ ਜਾਂਦਾ ਹੈ। ਪਹਿਲਾਂ ਆਪਾਂ ਆਪਣੇ ਮੂਲ ਵਿੱਚ ਸਮਾਉਣਾ ਹੈ, ਆਪਣੇ ਮੂਲ ਨੇ ਅੱਗੇ
ਸ਼ਬਦ ਗੁਰੂ ਵਿੱਚ ਹੁਕਮ ਵਿੱਚ ਸਮਾਉਣਾ ਹੈ। ਗੁਰ ਸ਼ਬਦ ਸਮਾਵੈ ਅਵਰ ਨਾ ਜਾਣੇ ਕੋਈ। ਅਤੇ ਗੁਰੂ ਦੇ ਜਿਹੜਾ ਸਾਰਿਆਂ ਆਕਾਰ ਮੂਰਤ ਜਿਹੜੇ ਉਹਨਾਂ ਦੀ ਸਾਂਝੀ ਇੱਛਾ ਸ਼ਕਤੀ ਹੈਗੀ, ਹੁਕਮ ਹੈ, ਉਹਦੇ ਵਿੱਚ ਸਮਾਉਣਾ ਹੈਗਾ। ਅਗਿਆਨ ਲਾਏ ਸਵਾਲਿਆ ਗੁਰ ਗਿਆਨੇ ਲਾਏ ਜਗਾਵੈ ਗੋ। ਨਾਨਕ ਭਾਣੇ ਆਪਣੇ ਜਿਉ ਭਾਵੈ ਤਿਵੇਂ ਚਲਾਵੇ ਗੋ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਅਗਿਆਨ, ਇਹਨੇ ਅਗਿਆਨਤਾ ਲਾ ਲਈ ਸੀ, ਉਹਦੇ ਕਰਕੇ ਇਹ ਸਵਾਲਿਆ ਪਿਆ ਸੀ, ਸਵਾਇਆ ਗਿਆ ਇਹਨੂੰ ਹੈਗਾ। ਅਤੇ ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਮਨ ਸੋਇਆ ਮਾਇਆ ਬਿਸਮਾਦ, ਇਸ ਗ੍ਰਹਿ ਮੈਂ ਜੋ ਜਾਗਤ ਰਹਿ ਸਾਬਤ ਵਸਤ ਆਪਣੀ ਰਹਿ। ਜਦੋਂ ਆਪਣੇ ਅੰਦਰ ਮਨ ਦੀਆਂ ਇੱਛਾਵਾਂ ਹਨ ਤਾਂ ਮਨ ਸੁੱਤਾ ਪਿਆ ਹੈ। ਸੁੱਤਾ ਪਿਆ ਕਿਸ ਵੱਲੋਂ ਹੈਗਾ? ਸੱਚ ਦੇ ਗਿਆਨ ਵੱਲੋਂ, ਕਿਉਂਕਿ ਮਾਇਆ ਨੂੰ ਸਹੀ ਲੱਗਦੀ ਹੈ, ਮਾਇਆ ਨੂੰ ਸੱਚ ਲੱਗਦੀ ਹੈ, ਇਸ ਕਰਕੇ ਮਾਇਆ ਵਿੱਚ ਭੱਜਦਾ ਹੈ। ਇਸ ਕਰਕੇ ਅਗਿਆਨਤਾ ਇਹਨੂੰ ਅਗਿਆਨਤਾ ਲੱਗ ਜਾਂਦੀ ਹੈ ਅਤੇ ਸੌਂ ਜਾਂਦਾ ਹੈਗਾ। ਪਰ ਜਦੋਂ ਇਹ ਆਪਣਾ ਇਹਦੇ ਅੰਦਰ ਇੱਛਾ ਪੈਦਾ ਹੋ ਜਾਂਦੀ ਹੈ, ਸਾਚੇ ਨਾਮ ਕੀ ਲਾਗੈ ਭੂਖ ਉਤ ਭੁੱਖੇ ਖਾਏ ਚਲੀਏ ਦੁੱਖ। ਜਦੋਂ ਇਹਦੇ ਅੰਦਰ ਸੱਚ ਦੇ ਗਿਆਨ ਨੂੰ ਲੈਣ ਦੀ ਭੁੱਖ ਪੈਦਾ ਹੋ ਜਾਂਦੀ ਹੈ ਤਾਂ ਫਿਰ ਜਿਹੜਾ ਆਪਣਾ ਮੂਲ ਹੈਗਾ ਅਤੇ ਉਹ ਫਿਰ ਇਹਨੂੰ ਉਹਦੇ ਨਾਲ ਇਹ ਮਿਲ ਜਾਂਦਾ, ਇਹ ਆਪਣੇ ਮੂਲ ਵਾਲਾ ਸੁਭਾਅ ਬਣਾ ਲੈਂਦਾ, ਉਹ ਅੱਗੇ ਹੁਕਮੀ ਬੰਦਾ ਹੈ। ਫਿਰ ਉਹ ਗੁਰ ਗਿਆਨ ਲਾਏ ਜਗਾਵੇ ਗੋ। ਫਿਰ ਜੋਤ ਲਾਏ ਜਗਦੀਸ਼ ਜਗਾਇਆ ਬੂਝੇ ਬੂਝਣ ਹਾਰ। ਫਿਰ ਜਿਹੜਾ ਪਰਮੇਸ਼ਰ ਹੈ ਉਹਦੇ 'ਤੇ ਕਿਰਪਾ ਕਰਦਾ ਹੈ, ਕਿਉਂਕਿ ਧਿਆਨ ਜਿਹੜਾ ਉਹਦਾ ਹੀ ਹੈ, ਬਾਹਰਮੁਖੀ ਹੈ ਜਿਹੜਾ। ਪਰ ਜਦੋਂ ਉਹਦਾ ਬਾਹਰਮੁਖੀ ਤੋਂ ਧਿਆਨ ਅੰਤਰਮੁਖੀ ਹੋ ਜਾਂਦਾ, ਫਿਰ ਪਰਮੇਸ਼ਰ ਦੀ ਬਖਸ਼ਿਸ਼ ਹੁੰਦੀ ਹੈ ਅਤੇ ਉਹਨੂੰ ਜਗਾ ਦਿੰਦੇ ਹੈਗੇ ਆ ਵੀ ਭਾਈ ਹੁਣ ਤੂੰ ਗੁਰਬਾਣੀ ਨੂੰ ਸਮਝ, ਤੇਰਾ ਮਨ ਜਿਹੜਾ ਤੇਰੇ ਵੱਸ ਵਿੱਚ ਆਇਆ ਹੈ। ਨਾਨਕ ਭਾਣੇ ਆਪਣੇ ਜਿਉ ਭਾਵ ਹੈ ਤਿਵੇਂ ਚਲਾਵੇ ਗੋ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜੇ ਅੰਦਰ ਜਿਹੜਾ ਆਪਣਾ ਮੂਲ ਹੈਗਾ ਉਹਦੇ ਅੰਦਰ ਇੱਛਾ ਹੋਵੇ ਕਿ ਮੈਂ ਸੱਚ ਨੂੰ ਸਮਝਣਾ ਹੈ ਤਾਂ ਫਿਰ ਉਹ ਹੁਕਮ ਅਨੁਸਾਰ ਚੱਲਦਾ ਹੈ ਅਤੇ ਸੱਚ ਦਾ ਗਿਆਨ ਲੈ ਲੈਂਦਾ ਹੈ, ਅਗਿਆਨਤਾ ਦਾ ਨਾਸ਼ ਕਰ ਦਿੰਦਾ ਹੈ। ਗੁਰ ਪ੍ਰਸਾਦ ਭਰਮ ਕਾ ਨਾਸ਼। ਅਤੇ ਇਸ ਤਰ੍ਹਾਂ ਗਿਆਨ ਦੀ ਕਿਰਪਾ ਨਾਲ ਭਰਮ ਦਾ ਨਾਸ਼ ਕਰ ਲੈਂਦਾ ਹੈ। ਪਰ ਜੇ ਉਹ ਮਨ ਦੀ ਮਰਜ਼ੀ ਪਿੱਛੇ ਚੱਲਦਾ ਹੈ ਅਤੇ ਫਿਰ ਜਨਮ ਮਰਨ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ। ਇਸ ਤਰ੍ਹਾਂ ਜਿਹੜਾ ਜੀਵ ਹੈਗਾ, ਇਹ ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ ਸਾਰਾ ਇਹਨੂੰ ਜਗਾਉਣ ਲਈ, ਸਿਮਰ ਸਿਮਰ ਸੋਇਆ ਮਨ ਜਾਗਾਏ। ਹੁਣ ਜਿਹੜਾ ਸਿਮਰ ਯਾਦ ਕਰਕੇ ਜਿਵੇਂ ਗੁਰਬਾਣੀ ਨੂੰ ਸਮਝ ਕੇ ਜਿਹੜਾ ਆਪਣਾ ਮਨ ਹੈਗਾ ਉਹ ਜਾਗਦਾ ਹੈ। ਜਾਗਣ ਦਾ ਮਤਲਬ ਇਹ ਹੀ ਹੈਗਾ ਕਿ ਜਿੰਨੀ ਇਹਨੂੰ ਸਮਝ ਪੈਂਦੀ ਹੈ ਉਨੀ ਜਿਹੜੀ ਕੋਈ ਗਲਤ ਚੀਜ਼ ਨੂੰ ਇਹਨੇ ਸੱਚ ਮੰਨਿਆ ਉਹਨੂੰ ਛੱਡਦਾ ਜਾਂਦਾ ਹੈ, ਅਤੇ ਜਿੰਨਾ ਵੀ ਇਹਨੂੰ ਗਿਆਨ ਸੋਝੀ ਮਿਲਦੀ ਹੈ ਉਹਨੂੰ ਆਪਣੇ ਮਨ 'ਤੇ ਲਾਗੂ ਕਰਦਾ ਜਾਂਦਾ ਹੈ। ਜਿਵੇਂ ਕਰਦਾ ਜਾਂਦਾ ਹੈ ਉਨਾ ਜਾਗਦਾ ਜਾਂਦਾ ਹੈ। ਜਾਗਣ ਸੋਵਣ ਬਹੁਤ ਪ੍ਰਕਾਰ ਆ, ਕਿਉਂਕਿ ਇਹ ਜਾਗਣਾ ਜਿਹੜਾ ਹੈਗਾ ਹਰ ਇੱਕ ਦੀ ਅਵਸਥਾ 'ਤੇ ਗੱਲ ਖੜੀ ਹੈ ਕਿ ਕੋਈ ਥੋੜ੍ਹਾ ਜਾਗਦਾ, ਕੋਈ ਜ਼ਿਆਦਾ ਜਾਗਦਾ ਹੈ। ਜਿੰਨਾ ਕੋਈ ਗਿਆਨ ਲੈ ਰਿਹਾ ਹੈ ਉਹਦੇ ਹਿਸਾਬ ਨਾਲ ਉਹਦਾ ਜਿਹੜਾ ਜਾਗਣ ਸੋਵਣ ਹੈ। ਕਿਉਂਕਿ ਸੰਸਾਰ ਵਿੱਚ ਵੀ ਜਿੰਨੀ ਕਿਸੇ ਨੇ ਪੜ੍ਹਾਈ ਕੀਤੀ ਉਹਦੇ ਅਨੁਸਾਰ ਉਹਦਾ ਗਿਆਨ ਹੈ। ਇਸੇ ਤਰ੍ਹਾਂ ਨਿਰਾਕਾਰੀ ਗਿਆਨ ਵੀ ਇਸੇ ਤਰ੍ਹਾਂ ਹੈ, ਜਿਵੇਂ ਕੋਈ ਗੁਰਬਾਣੀ ਦੇ ਉਪਦੇਸ਼ ਨੂੰ ਸੁਣਦਾ ਹੈ, ਮੰਨਦਾ ਹੈ, ਉਹਦੇ ਅਨੁਸਾਰ ਚੱਲਦਾ ਹੈ, ਹੁਕਮ ਵਿੱਚ ਉਹਦੇ ਅਨੁਸਾਰ ਉਹਦੀ ਅਵਸਥਾ ਹੈ। ਅਤੇ ਇਸ ਕਰਕੇ ਜੇ ਕਿਸੇ ਨੂੰ ਗੁਰਬਾਣੀ ਪ੍ਰਤੀ ਕੋਈ ਸ਼ੰਕਾ ਹੋਵੇ ਤਾਂ ਉਹ ਆਪਣਾ ਕਮੈਂਟ ਛੱਡ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।